ਪੰਜਾਬੀ ਐਕਟੀਵਿਟੀ ਦੀ ਪੇਸ਼ਕਸ਼। ਇਲਾਕਾ ਪਿੰਡ ਗਾਲੋਵਾਲੀ ਕੁਲੀਆ ਪੋਸਟ ਚੇਤਕਪੁਰਾ ਤਹਿਸੀਲ ਮਜੀਠਾ ਜ਼ਿਲ੍ਹਾ ਅੰਮ੍ਰਿਤਸਰ ਕੇ ਨਿਵਾਸੀ ਸਰਪੰਚ ਸਰਦੂਲ ਪਾਲ ਸਨ ਆਫ ਨਿੱਕਾ ਰਾਮ ਕੀ ਪਤਨੀ ਕੈਂਡੀਡੇਟ ਨੀਤੂ ਕੋ ਬਲਾਕ ਸਮਿਤੀ ਕਾਂਗਰਸ ਕੀ ਟਿਕਟ ਮਿਲਨੇ ਪਰ ਇਲਾਕਾ ਨਿਵਾਸੀਓ ਕੀ ਔਰ ਸੇ ਉਨਕੋ ਸਿਰ ਪੇ ਡਾਲਕਰ ਸਵਾਗਤ ਕੀਆ ਗਿਆ। ਇਸ ਅਵਸਰ ਪਰ ਕੈਂਡੀਡੇਟ ਨੀਤੂ ਨੇ ਪ੍ਰੈਸ ਸੇ ਬਾਤਚੀਤ ਕਰਤੇ ਹੋਏ ਕਿਹਾ ਕਿ ਮੈਂ ਨੀਤੂ ਸਭ ਤੋਂ ਹੱਥ ਜੋੜ ਤੋਂ ਮਿਹਨਤੀ ਕਰਨੀ ਹੈ ਕਿ ਜਿਸ ਤਰ੍ਹਾਂ ਤੁਸੀਂ 10 ਸਾਲ ਮੈਨੂੰ ਜਿਤਾਇਆ ਵਾ ਅਤੇ 5 ਸਾਲ ਬਲਾਕ ਸਮਿਤੀ ਅਸੀਂ ਲੜੇ ਹਾਂ ਅਤੇ ਅੱਗੇ ਵਾਸਤੇ ਵੀ ਤੁਸੀਂ ਹੱਥ ਜੋੜ ਕੇ ਬੇਨਤੀ ਹੈਗੀ ਸਾਨੂੰ ਫਿਰ ਮਤਲਬ ਗ੍ਰਾਮ ਪੰਚਾਇਤ ਤੋਂ ਕਿ ਸਾਨੂੰ ਸੇਵਾ ਦਾ ਮੌਕਾ ਦਿਓ। ਜੇ ਅਸੀਂ ਪਹਿਲਾਂ ਵੀ ਤੁਹਾਡੀ ਸੇਵਾ ਕੀਤੀ ਆ ਜਾਂ ਸਾਡੇ ਕੋਈ ਗਲਤੀ ਹੋਈ ਆ ਉਹ ਸਾਨੂੰ ਮਾਫ਼ ਕਰੋ, ਪਰ ਜੇ ਅਸੀਂ ਆਪਣੇ ਵੱਲੋਂ ਤਾਂ ਕੋਈ ਗਲਤੀ ਨਹੀਂ ਕਰਨੀ, ਜੇ ਕੋਈ ਗਲਤੀ ਸਾਨੂੰ ਕਹਿ ਸਕਦੇ ਹੋ ਤੁਸੀਂ ਆ ਕੇ, ਅਤੇ ਮਤਲਬ ਆ ਕੇ ਤੁਸੀਂ ਜੋ ਸਾਡੀ ਸੇਵਾ ਹੈਗੀ ਆ ਤਾਂ ਤੁਸੀਂ ਮਤਲਬ ਦੱਸੋ ਜੇ ਸਾਡੇ ਕੋਈ ਗਲਤੀ ਹੈਗੀ, ਅਸੀਂ ਜੋ ਵੀ ਕਰਨਾ ਚਾਹੁੰਦੇ ਅਸੀਂ ਕਰਾਂਗੇ ਜ਼ਰੂਰ, ਅਤੇ ਤੁਹਾਡੇ ਸੇਵਾ ਤੋਂ ਹਾਜ਼ਰ ਹੈਗੇ ਅਤੇ ਵੱਧ ਤੋਂ ਵੱਧ ਅਸੀਂ ਤੁਹਾਡੀ ਮਤਲਬ ਸੁਣਾਂਗੇ ਅਸੀਂ, ਅਤੇ ਸਾਨੂੰ ਵੱਧ ਤੋਂ ਵੱਧ ਵੋਟਾਂ ਪਾਓ ਅਤੇ ਸਾਨੂੰ ਜਿਤਾਓ, ਕਾਮਯਾਬ ਕਰਾਓ। ਅਤੇ 10 ਸਾਲ ਸਰਪੰਚ ਅੱਗੇ ਵੀ ਰਹੇ ਹਾਂ, ਸਾਨੂੰ ਸੇਵਾ ਦਾ ਮੌਕਾ ਮਿਲਿਆ 10 ਸਾਲ, ਫਿਰ 5 ਸਾਲ ਫਿਰ ਬਲਾਕ ਸਮਿਤੀ ਦਾ ਮੌਕਾ ਮਿਲਿਆ, ਅਸੀਂ 5 ਸਾਲ ਫਿਰ ਸੇਵਾ ਕੀਤੀ, ਹੁਣ ਫਿਰ ਸਾਨੂੰ ਫਿਰ ਮੌਕਾ ਮਿਲਿਆ ਹੈ 5 ਸਾਲ ਸੇਵਾ ਕਰਨ ਵਾਸਤੇ, ਫਿਰ ਅਸੀਂ ਵੱਧ ਚੜ੍ਹ ਕੇ ਸੇਵਾ ਕਰਾਂਗੇ ਲੋਕਾਂ ਦੀ। ਇਹਨਾਂ ਦਾ ਇਹੀ ਸਾਥ 15 ਸਾਲ ਅੱਗੇ ਦਿੱਤਾ, ਅੱਜ ਕੱਲ੍ਹ ਗੱਜ ਵੱਜ ਕੇ ਫਿਰ ਇਹਨਾਂ ਦੇ ਨਾਲ ਆ, ਸੇਵਾ ਇੰਨਾ ਚੰਗੀ ਕੀਤੀ 15 ਸਾਲ, ਫਿਰ ਅਸੀਂ ਮਹਾਰਾਜ ਦੀ ਕਿਰਪਾ ਰਹੀ ਤਾਂ ਫਿਰ ਜਿਤਾ ਕੇ ਇਹਨਾਂ ਨੂੰ ਪਾਰਲੀਮੈਂਟ ਅਸੀਂ ਘਲਾਵਾਂਗੇ ਉਹਨਾਂ ਨੇ। ਇਸ ਅਵਸਰ ਪਰ ਇਲਾਕਾ ਨਿਵਾਸੀ ਬਿੱਟੂ ਭਰਤ ਲਾਲ ਛਿੰਦਾ, ਪੂਰਵ ਮੈਂਬਰ ਰਾਮ ਲੱਖਾ ਪ੍ਰੇਮ ਲਾਲ, ਪੂਰਵ ਮੈਂਬਰ ਰੇਨੂ ਮੀਨਾ ਕੁਮਾਰੀ, ਮਾਨਕ ਚੰਦ, ਮੁਲਕ ਰਾਜ, ਸਤਪਾਲ, ਸੁਨੀਲ ਕੁਮਾਰ, ਸੰਦੀਪ ਕੁਮਾਰ, ਮੁਕੇਸ਼ ਕੁਮਾਰ ਭੋਲਾ, ਪੂਰਵ ਮੈਂਬਰ ਦਰਸ਼ਨ ਲਾਲ, ਰਾਕੇਸ਼ ਕੁਮਾਰ, ਰਾਜੂ, ਰਾਧੇਸ਼ਾਮ, ਸੰਜੀਵ ਕੁਮਾਰ, ਰਤੀਪਾਲ, ਪੂਰਵ ਮੈਂਬਰ ਜੋਗਿੰਦਰ ਪਾਲ, ਸੌਰਵ ਆਦਿ ਉਪਸਥਿਤ ਹੈ। ਅੰਮ੍ਰਿਤਸਰ ਪੰਜਾਬੀ ਐਕਟੀਵਿਟੀ ਸੇ ਮਧੁ ਰਾਜਪੂਤ ਕੇ ਸਾਥ ਕੈਮਰਾਮੈਨ ਸੋਨੂ ਖਾਨਕੋਟ ਕੀ ਵਿਸ਼ੇਸ਼ ਰਿਪੋਰਟ। ਪੰਜਾਬੀ ਐਕਟੀਵ ਟੀਵੀ ਦੀ ਪੇਸ਼ਕਸ਼।